ਕਹਿੰਦੇ ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ। ਤੁਹਾਨੂੰ ਮੁਬਾਰਕ ਹੈ ਵੀ ਆ ਫੈਸਲਾ ਫੂਸਲਾ ਜਿਹਾ ਲੈ ਸ ਆਮ ਆਦਮੀ ਪਾਰਟੀ ਨਾਲ ਨਹੀਂ ਹੋਇਆ ਔਰ ਹੋਣਾ ਵੀ ਨਹੀਂ। ਯਾਰੋ ਮੇਰੀ ਇੱਕ ਗੱਲ ਦੱਸੋ ਵੀ ਜਿਹੜਾ ਡੁੱਬਦਾ ਜਹਾਜ਼ ਆ ਉਹਨੂੰ ਤਾਂ ਚੂਹੇ ਵੀ ਛੱਡ ਕੇ ਚਲੇ ਜਾਂਦੇ, ਇਹਨਾਂ ਦੇ ਜਹਾਜ਼ 'ਚ ਕੌਣ ਚੜ ਜੇ? ਤਾਂ ਡੁੱਬ ਰਿਹਾ ਜਹਾਜ਼, ਇਹ ਤਾਂ ਡੁੱਬ ਰਹੇ ਹੈ। ਲੋਕਾਂ ਨੇ ਇਹਨਾਂ ਨੂੰ ਨਕਾਰਤਾ ਹੈ ਵਾਰ ਵਾਰ ਤੇ ਅੱਜ ਲੋਕ ਇਹਨਾਂ ਨੂੰ ਮੂੰਹ ਲਾਉਣ ਨੂੰ ਤਿਆਰ ਨਹੀਂ। ਪਿੰਡਾਂ 'ਚ ਇਹਨਾਂ ਦੇ ਪਾਥੀਆਂ ਪੈਣੀਆਂ, ਤੁਸੀਂ ਕੀ ਕਹਿੰਦੇ ਵੋਟਾਂ ਦੀ ਗੱਲ ਹੈ, ਤੁਸੀਂ ਕਹਿੰਦੇ ਅਨਾਸ ਕਰੋ, ਕੌਣ ਇਹਨਾਂ ਨਾਲ ਅਲੈਸ ਕਰੇਗਾ? ਔਰ ਕਰੀਏ ਵੀ ਕਿਉਂ? ਸਾਡੇ ਨੌਜਵਾਨ ਮੁੰਡੇ ਚੱਕ ਚੱਕ ਕੇ ਅੰਦਰ ਦੇ ਰਹੇ ਲੀਡਰਾਂ ਨੂੰ। ਆ ਖਹਿਰਾ ਸਾਹਿਬ ਬੈਠੇ ਹੈ ਕਿੰਨਾ ਤੰਗ ਕਰਿਆ, ਆਸ਼ੂ ਜੀ ਬੈਠੇ ਕਿੰਨੇ ਲੀਡਰ ਬੈਠੇ, ਆਪਾਂ ਅੰਨਾ ਸਿੱਧੂ ਹੈ, ਚਾਰ ਪਰਚੇ ਦੇ ਤੇ ਇਹਨਾਂ ਨੇ। ਫਿਰ ਉਹਦੇ ਘਰਦਿਆਂ ਪਰ ਪਰਚਾ ਦੇ ਤਾ, ਉਹਦੀਆਂ ਭੈਣਾਂ ਪਰ ਪਰਚਾ ਦੇ ਤਾ। ਇਹ ਇਨਕਲਾਬ ਮੰਗਿਆ ਸੀ ਅਸੀਂ, ਇਹ ਇਨਕਲਾਬ ਅਸੀਂ ਚਾਹੁੰਦੇ ਸੀ ਨਾ ਤੋਂ। ਇਸ ਲਈ ਵੀਰੋ ਲੀਡਰਾਂ ਨੇ ਬੋਲਣਾ, ਮੈਂ ਜ਼ਿਆਦਾ ਲੰਬੀ ਨਹੀਂ ਗੱਲ ਕਰਨਾ ਚਾਹੁੰਦਾ, ਲੇਕਿਨ ਇੱਕ ਗੱਲ ਹੈ, ਇਹ ਜਿਹੜਾ ਮੁੱਖ ਮੰਤਰੀ ਹੈ ਇਹ ਕੋਈ ਖਾਨਦਾਨੀ ਨਹੀਂ ਹੈ, ਕਿਸਾਨ। ਜੇ ਖਾਨਦਾਨੀ ਕਿਸਾਨ ਹੁੰਦਾ, ਟਾਈਮ ਘੱਟ ਹੈ, ਲੇਕਿਨ ਉਹ ਕਹਿੰਦੇ ਇੱਕ ਰਾਜੇ ਕੋਲ ਇੱਕ ਬੰਦਾ ਰੱਖ ਲਿਆ, ਉਹ ਕਹਿੰਦਾ ਤੇਰੀ ਜਿਹੜੀ ਘੋੜੀ ਹੈ ਕਿ ਖਾਨਦਾਨੀ ਨਹੀਂ ਹੈ। ਕਹਿੰਦਾ ਕਿਆ ਗੱਲ? ਕਹਿੰਦਾ ਇਹ ਤਾਂ ਉੱਪਰ ਨੂੰ ਮੂੰਹ ਕਰਕੇ ਖਾਂਦੀ ਹੈ, ਖਾਨਦਾਨੀ ਨਹੀਂ ਹੈ, ਇਹ ਪਲੀ ਕਿਤੇ ਹੋਰ ਜਗ੍ਹਾ ਹੈ। ਇਹ ਕਿਸਾਨਾਂ ਦੇ ਜੰਮਿਆ ਜ਼ਰੂਰ ਹੈ, ਲੇਕਿਨ ਪਲਿਆ ਜਿਹੜਾ ਹੈ ਉਹ ਪਲਿਆ ਇਹਨਾਂ ਦੇ ਜਿਹੜੇ ਆ ਚੁਟਕਲੇ ਬਣਾਉਂਦੇ ਹੈ, ਜਿਹੜੇ ਆ ਬਣਾਉਂਦੇ ਹੈ ਡਰਾਮੇ, ਇਹ ਪਲਿਆ ਹੀ ਨਹੀਂ ਕਿਸਾਨਾਂ ਦੇ। ਜੇ ਕਿਸਾਨਾਂ ਦਾ ਹੁੰਦਾ ਖਾਨਦਾਨੀ ਤਾਂ ਕਿਸਾਨਾਂ ਨੂੰ ਮੁਆਵਜ਼ਾ ਦਿੰਦਾ, ਜੇ ਮਾਸਟਰ ਦਾ ਹੁੰਦਾ ਖਾਨਦਾਨੀ ਤਾਂ ਮਾਸਟਰੀਆਂ ਨੂੰ ਧੂ ਧੂ ਕੇ ਨਾ ਕੁੱਟਦਾ। ਅੱਜ ਚਾਰੇ ਪਾਸੇ ਪੰਜਾਬ 'ਚ ਹਾਹਾਕਾਰ ਮਚੀ ਹੈ। ਇਸ ਕਰਕੇ ਮੈਂ ਜ਼ਿਆਦਾ ਨਹੀਂ ਸਮਾਂ ਲੈਣਾ ਚਾਹੁੰਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਾਂਗਰਸ ਪਾਰਟੀ ਨੂੰ, ਸਮੁੱਚੀ ਨੂੰ, ਪ੍ਰਧਾਨ ਨੂੰ, CLP ਲੀਡਰ ਨੂੰ, ਤੁਹਾਨੂੰ ਸਾਰਿਆਂ ਨੂੰ ਬਹੁਤ ਵਧਾਈ ਹੈ। ਜਿੰਨੇ ਲੋਕ ਤੁਸੀਂ ਇੱਥੇ ਬੈਠੇ ਹੋ ਇਹਦੇ ਨਾਲੋਂ ਜ਼ਿਆਦਾ ਬਾਹਰ ਖੜੇ ਹੈ। ਉਹ ਦੇਖੋ ਕਿਸਤਰਾ ਸੜਕਾਂ ਪਰ ਅੰਦਰ ਨੂੰ ਦੇਖੀ ਜਾਂਦੇ ਹੈ, ਜਗ੍ਹਾ ਕੱਢ ਗਈ ਕਾਂਗਰਸ ਪਾਰਟੀ ਲਈ, ਹਰ ਜਗ੍ਹਾ ਜਗ੍ਹਾ ਕੱਢ ਰਹੀ ਹੈ। ਔਰ ਲੋਕ ਆ ਮੁਹਾਰੇ ਘਰ ਤੋਂ ਉੱਠ ਕੇ ਆ ਰਹੇ ਹੈ, ਇਸ ਲਈ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਸੇ ਤਰ੍ਹਾਂ ਹੁੰਮ ਕੇ ਹੁੰਮ ਹਮਾ ਕੇ ਇਸ ਆਮ ਆਦਮੀ ਪਾਰਟੀ ਵਾਲਿਆਂ ਨੂੰ ਔਰ ਅਕਾਲੀ ਦਲ BJP ਨੂੰ ਆਪਾਂ ਨੇ ਹਰਾਉਣਾ ਤਕੜੇ ਹੋ ਕੇ। ਇੱਕ ਕਾਂਗਰਸੀ ਵਿਕਲਪ ਹੈ, ਕਿਉਂਕਿ ਮਿਨੋਰਟੀ ਦੀ ਜੇ ਕੋਈ ਗੱਲ ਕਰਦਾ, ਜੇ ਕੋਈ ਰਾਜਾਂ ਦੇ ਅਧਿਕਾਰਾਂ ਦੀ ਗੱਲ ਕਰਦਾ ਤਾਂ ਅੱਜ ਕਾਂਗਰਸ ਹੈ। ਅੱਜ ਕਾਂਗਰਸ ਦੇ ਰਾਹੁਲ ਗਾਂਧੀ ਜੀ ਭਾਰਤ ਜੋੜੋ ਦੀ ਗੱਲ ਕਰ ਰਹੇ, ਇਹ ਗੱਲ ਕਰ ਰਹੇ ਭਾਰਤ ਨੂੰ ਤੋੜਨ ਦੀ। ਇਸ ਲਈ ਕਾਂਗਰਸ ਵੱਲ ਇਕੱਠੇ ਹੋਵੇ ਪੰਜਾਬ ਦੇ ਲੋਕ, ਤਾਂ ਕਿ ਆਪਾਂ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।